हाँ जी, स्वागत है जी आप सब का पंजाबी मिशी चैनल के उत्ते। लैके हाजिर हाँ जी अज दवी ताज़िया इटालियन खबर। शुरू करते हैं अज दिन कुछ खास खबर। वीडियो पूरी एंड तक जरूर सुनियो तक तुम 4 दिसंबर नवी ताज़िया अपडेट सारिया मिल जाए। चलते हैं जी अज की नवी अपडेट्स के वाल। अज की पहली खबर आ रही हैगी है जेडे इतने के क्रिसांती अंद्रेया क्रिसांती जो कि प्रोफेसर आ इन्ह वालों अज एक बयान दिता गया है जी कोविड को लैके। इन्हों का कहना है भी इस वक्त इटली के जेडे कोविड आ वो केस काफ़ी ज़्यादा आ ते केस होर आने वाले समय के बहुत ज़्यादा वधन वाले आ जिहड़े हुण हर हफ्ते अकाउंट शो हो रहे आ जिन्नी भी गिनती शो हो रही है वह कह रहे भी ये गिनती सारी गलत आ ये गिनती सही नहीं हैगी ते जिन्हें लोगों की मरण की गिनती आ रही है ये भी गिनती गलत आ जिहड़ी कैलकुलेशन सही नहीं हो रही हैगी गिनती घट दस रहे आ गिनती बहुत घट दस रहे आ जिन्नी गिनती नॉर्मल है उस तो घटा के दस रहे आ। तो इन्हां दा कहना है जी भी इस वक्त जिहड़े इत्थे दे मिनिस्टर आ हैल्थ दे नवें वो ये चीज़ नूं लुको रहे हैं लोगों के कोलों जबकि उन्होंने चाहिए भी वह गिनती पूरी दसन कोविड की क्योंकि ये नॉर्मल समय के हम प्रॉब्लम खड़ी हो सकती है। इन्हों का कहना है भी जी गवर्नमेंट है इस गवर्नमेंट के काफ़ी लोग ऐसे से जिस वक्त असी वैक्सीनेशन शुरू किया वैक्सीन के काफ़ी लोग खिलाफ से जिसे चलते इन्होंने कोई भी नवी गवर्नमेंट ने वैक्सीन नहीं कह रहे हैं कि वैक्सीन लोग लगवा ये भी नहीं कह रहे हैं कि किसी तरीके का असी कोई नव कानून तैयार करिए कोविड के उत्ते। इन्हों का कहना है जी भी मैं ये नहीं कह रहा किसी भी तुसी अपने घर में दोबारा फिर तो बंद हो जाओ पर कोविड के जेडे रीयल केस आ रहे हैं जिन्हें लोगों की जान जा रही है किस तरीके नाल बीमारी फैल रही है इसनों सामने लैके आना जरूरी है। तो इन्होंने कहा भी इस वक्त बड़ी शर्म वाली गल है साडे इटली के वास्ते भी जेडे नवे मिनिस्टर है स्किलाची ये इस वक्त इस हेल्थ की कमांड संभाल रहे इटली के जेडे कि सारा कुछ फालस ऑफिशियल डाटा नकली शो कर रहे लोगों। तो इन्हों का यह कहना है जी भी इस वक्त एक एक्सपलोजन हो रहा है काफ़ी ज़्यादा कोविड के केसिस के नाल लोग बीमार हो रहे हैं पर सानू असली डाटा शो नहीं कर रही सरकार। इस तो बाद चलते हैं जी अगली खबर के वल। अगली खबर आ रही है ओमर कॉनफ्लरी नाम का एक आदमी जिहड़े कि एक्स एजेंट से इमोबिलियारे का इन्हां वल्लों अज इन्हां नूं 6 साल की जेल की सज़ा सुनाई दिती गई है तो इन्हां दी जिहड़ी वाइफ सी उन्हां नूं 4 साल की सज़ा हुई है। इन्हां वल्लों कुछ घोटाले वगैरह किए गए थे तो 2 लड़कियों के नाल इन्हां ने वायलेंस भी की सी जिस दे आरोप दे विच इन्हां नूं अरैसट किया गया सीगा। इन्हों का घर इन्हों का काम से जी घर मकान वगैरह बेचते होंगे एजेंसी के इस तरीके कुछ लड़कियों ने कोल घर वगैरह खरीदन आई हैं तो उन्होंने नाल इन्होंने वायलेंस की तो ये की करते जी अपने जोड़े कलाइंट होंगे उन्होंने कलाइंट को पहले अपने कोल सद्दे से उन्होंने शराब वगैरह पिलाते थे उस तो बाद फिर जेकर लड़की से उन्होंने वायलेंस की जाती सी वालों। ये घटना 2012 की है जिस वक्त इन्होंने उत्ते केस पिया तो अज इन्हों जी सज़ा सुनाई है 6 साल की जेल तो इन्हों की वाइफ में 4 साल की जेल हुई है 2021 तो इन्हों के उत्ते अरैसट वारंट जारी से। इस तो बाद चलते हैं अगली खबर के वाल। अगली खबर आ रही है कि सरदेनिया तो सरदेनिया का जो इलाका लगता है स्त्रादा 47-125 नूअर एज इलाके इस इलाके जी अज एक चोरी की गई वीडी ये एक ग्रुप जा रहा है जिद इन्हों इस ग्रुप के वालों एक पोरता वलोरी जी गड्डी होंगी जिद कैश सरकार लेके जाती एक पास दूजे पास उसनों रोकया गया है तो उसनों रोक के उस जी चोरी की गई है। ये गड्डी जी पोरता वलोरी वाली सी जिद कैश लेके जा रही थी मोंदियाल पोल की सी तो यह हाईवे पर गड्डी जा रही थी जिस वक्त इन वालों ट्रैफिक ब्लॉक किया गया दूजे ग्रुप वालों ट्रैफिक रोक दिता गया तो उस तो बाद इस गड्डी रोक के ये उत्ते गोलीबारी की गई काफ़ी ज़्यादा तो गोलीबारी करके जिन्ना भी पैसा सेगा वह पैसा जो चोरी करके लै गए हैं तो बाकी इस गड्डियां नूं अग लगाती गई तो जिस वक्त अग लगी है उत्थे धुआं काफ़ी हो गया तो उन्हें यह जिहड़े सीगे जी अपने पैसे उत्थों लै के अपनी कारां दे विच निकल गए। इस तो बाद चलते हैं जी अगली खबर दे वल। अगली खबर आ रही हैगी है इज़राइल नूं लैके इज़राइल दे जिहड़े टैंक आ जी हुण ये टैंक खान योनिस इलाका आ उस इलाके दे विच एंटर करके आ गाज़ा दे विच पहला है नॉर्थ गाज़ा में लड़ाई लगी हुई थी हुण इज़राइल की मिलटरी साउथ गाज़ा दे विच भी अपनी एंट्री कर गई है तो दस्या जा रहा जी हर 10 मिनट बाद उत्थे बंब डिग रहे तो ये हमस के जिहड़े काफ़ी लोग आ उन्हां दी जान जा रही है उन्होंने मार रहा इज़राइल नाल दे नाल जिहड़े नॉर्मल पैलेस्टाइन के लोग आ जिहड़े बेकसूर आ उत्थे दे उन्हां दी भी जान दे विच जदों बंब धमाका हो रहा है तो उन्हां दी जान भी जा रही है जिहड़ी कि काफ़ी माड़ी गल आ। इस तो बाद चलते हैं अगली खबर के वल। अगली खबर आ रही बलोनिया तो बलोनिया तुहानूं खबर दसी सी जी असीं एक जिहदे विच एक कॉल सेंटर के 55 साल के आदमी बाहर कढ दिता गया लाइसेंस में तो करती कि क्योंकि वो मुँह चो एक गाल निकल गई सी हुण उस बंदे का बयान है वह कह रहा है जिहड़ा जिस वक्त मैं काम कर रहा उस वक्त जो कंप्यूटर के उत्ते काम कर रहा कंप्यूटर नहीं वर्क कर रहा
ਇਸ ਕਰਕੇ ਗੁੱਸੇ ਦੇ ਵਿੱਚ ਆ ਕੇ ਮੇਰੇ ਕੋਲ ਇਹ ਗਲਤ ਸ਼ਬਦ ਬੋਲ ਹੋ ਗਿਆ। ਮੇਰੀ ਉਮਰ 55 ਸਾਲ ਦੀ ਹੈ, ਹੁਣ ਮੈਨੂੰ ਕੰਪਨੀ ਨੇ ਬਾਹਰ ਕੱਢ ਦਿੱਤਾ ਅਤੇ 55 ਸਾਲ ਦੀ ਉਮਰ ਦੇ ਵਿੱਚ ਮੈਂ ਇਟਲੀ ਵਿੱਚ ਕਿੱਥੇ ਕੰਮ ਲੱਭੂੰਗਾ। ਜਿਸ ਦੇ ਚੱਲਦਿਆਂ ਬਾਕੀ ਜਿਹੜੇ ਵਰਕਰਸ ਹੈ ਕੰਪਨੀ ਦੇ ਉਹਨਾਂ ਵੱਲੋਂ ਵੀ ਹੜਤਾਲ ਕੀਤੀ ਜਾ ਰਹੀ ਆ ਇਸ ਚੀਜ਼ ਨੂੰ ਲੈ ਕੇ ਵੀ ਇੱਦਾਂ ਤੁਸੀਂ ਬਾਹਰ ਨਹੀਂ ਕੱਢ ਸਕਦੇ ਬੰਦਿਆਂ ਨੂੰ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈ ਜਿਹੜੀ ਮਿਲਾਨੋ ਤੁਰੀਨੋ ਰਸਤਾ ਜਾਂਦਾ ਹਾਈਵੇ ਏ ਕੁਆਤਰੋ। ਇਸ ਦੇ ਵਿੱਚ ਵੀ ਅੱਜ ਇੱਕ ਸੇਮ ਘਟਨਾ ਵਾਪਰੀ ਹੈ। ਜਿਹੜੀ ਗੱਡੀ ਪੈਸੇ ਲੈ ਕੇ ਜਾ ਰਹੀ ਆ ਪੋਰਤਾ ਬਿਲੋਰੀ, ਉਸ ਨੂੰ ਰੋਕਿਆ ਗਿਆ। ਦੋ ਵੱਡੇ ਟਰੱਕ ਜਿਹੜੇ ਸੀਗੇ ਟ੍ਰੇਲਰ, ਉਹ ਇੱਕ ਜਣਾ ਅੱਗੇ ਲਗਾ ਤਾ ਗਿਆ, ਉਹਦੇ ਇੱਕ ਉਹਦੇ ਪਿੱਛੇ ਲਗਾ ਤਾ ਗਿਆ, ਅਤੇ ਜਿਹੜੀ ਗੱਡੀ ਸੀਗੀ ਉਸ ਨੂੰ ਗੱਭ ਦੇ ਵਿੱਚ ਰੋਕ ਕੇ ਉਹਦੇ ਉੱਤੇ ਗੋਲੀਆਂ ਮਾਰੀਆਂ ਗਈਆਂ, ਅਤੇ ਜਿੰਨਾ ਵੀ ਵਿੱਚ ਸਮਾਨ ਸੀ ਉੱਥੇ ਚੋਰੀ ਕਰਕੇ ਉੱਥੋਂ ਦੌੜ ਗਏ ਜਿਹੜੇ ਚੋਰ ਸੀ। ਦੋ ਘਟਨਾ ਵਾਪਰੀਆਂ, ਜੇ ਇੱਕ ਸਰਦੇਨੀਆ ਵਿੱਚ ਹੋਈ ਇਹ ਘਟਨਾ, ਇੱਕ ਸੇਮ ਘਟਨਾ ਇਹ ਮਿਲਾਨ ਅਤੇ ਤੁਰੀਨੋ ਦਾ ਰਸਤਾ ਲੱਗਦਾ ਹਾਈਵੇ ਉਹਦੇ ਉੱਤੇ ਵਾਪਰੀ ਆ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈਗੀ ਹੈ 5 ਦਸੰਬਰ ਸ਼ੋਪਰ ਹੋਣ ਜਾ ਰਹੀ, ਇਟਲੀ ਵਿੱਚ ਇੱਕ ਵੱਡੀ ਸ਼ੋਪਰ ਹੋਣ ਜਾ ਰਹੀ ਹੈ, ਹੜਤਾਲ ਹੋਣ ਜਾ ਰਹੀ ਹੈ। ਅਤੇ ਇਸ ਵਾਰ ਜਿਹੜੀ ਇਹ ਹੜਤਾਲ ਹੈ ਜੀ, ਇਹ ਡਾਕਟਰਾਂ ਦੀ ਆ, ਹੋਸਪਿਟਲਾਂ ਦੀ ਹੜਤਾਲ ਹੈ ਜਿਹੜੀ ਕਿ ਕੱਲ੍ਹ ਨੂੰ ਹੋਣ ਜਾ ਰਹੀ ਆ। ਇਸ ਹੜਤਾਲ ਦੇ ਵਿੱਚ ਡਾਕਟਰ ਜਾਣਗੇ ਹੜਤਾਲ ਕਰਨ, ਜਿਹੜੀ ਨਰਸ ਆ, ਜਿੰਨੇ ਵੀ ਹੋਸਪਿਟਲ ਦੇ ਵਿੱਚ ਵਰਕਰ ਕੰਮ ਕਰ ਰਹੇ ਆ ਉਹ ਸਾਰਿਆਂ ਦੀ ਹੜਤਾਲ ਹੈ। ਮੇਨ ਪ੍ਰੋਟੈਸਟ ਇਹਦਾ ਰੂਮਾਂ ਦੇ ਵਿੱਚ ਕੀਤਾ ਜਾਣਾ, ਜਿਹੜਾ ਰੂਮਾਂ ਦਾ ਪਿਆਸਾ ਆ ਸੰਤੀ ਆ ਪੁਸਤੌਲੀ ਉਹਦੇ ਵਿੱਚ। ਅਤੇ ਇਹ ਵਾਲੀ ਹੜਤਾਲ ਅੱਜ ਰਾਤ ਤੋਂ ਸ਼ੁਰੂ ਹੋ ਜਾਣੀ ਹੈ, ਜਾਂ ਰਾਤ 12 ਵਜੇ ਤੋਂ, ਅਤੇ ਕੱਲ੍ਹ ਰਾਤ 12 ਵਜੇ ਤੱਕ ਹੜਤਾਲ ਰਹਿਣੀ ਆ। 12 ਘੰਟਿਆਂ ਦੀ 24 ਘੰਟਿਆਂ ਦੀ ਹੜਤਾਲ ਹੈ। ਅਤੇ ਕੱਲ੍ਹ ਜਿਹਦੇ ਚੱਲਦਿਆਂ ਕੱਲ੍ਹ ਨੂੰ 30,000 ਲੋਕਾਂ ਦਾ ਓਪਰੇਸ਼ਨ ਹੋਣਾ ਸੀ ਇਟਲੀ ਦੇ ਵਿੱਚ, ਉਹ ਹੋ ਸਕਦਾ ਹੁਣ ਕੱਲ੍ਹ ਨੂੰ ਨਾ ਕੀਤਾ ਜਾਵੇ। 1,80,000 ਸਪੈਸ਼ਲ ਲੋਕਾਂ ਦੇ ਵੀਜ਼ੇ ਸੀਗੇ, ਉਹ ਵੀ ਕੱਲ੍ਹ ਨੂੰ ਕੈਂਸਲ ਕਰ ਦਿੱਤੇ ਜਾਣੇ ਆ। ਅਤੇ ਬਾਕੀ 15 ਲੱਖ ਲੋਕਾਂ ਦੀ ਕੱਲ੍ਹ ਨੂੰ ਦਵਾਈ ਦਾ ਚੱਕਰ ਸੀ, ਕਿਸੇ ਨੂੰ ਕੁਛ ਕਰਨਾ ਸੀ, ਅਪੁਆਇੰਟਮੈਂਟ ਸੀਗੀਆਂ, ਉਹ ਸਾਰਾ ਕੁਝ ਕੱਲ੍ਹ ਨੂੰ ਕੈਂਸਲ ਹੋ ਸਕਦਾ ਆ। ਹੁਣ ਇਹ ਕਿਸ ਕਰਕੇ ਪ੍ਰੋਟੈਸਟ ਹੋ ਰਿਹਾ ਕੱਲ੍ਹ ਨੂੰ, ਮੋਟਿਵ ਇਹ ਤਾਂ ਇਹ ਹੈ, ਪਹਿਲਾਂ ਤਾਂ ਜਿਹੜੇ ਉਹਨਾਂ ਦੀ ਮੰਗ ਹੈ ਅੱਜ ਹੋਸਪਿਟਲ ਦੀ, ਵੀ ਨਵੇਂ ਡਾਕਟਰਾਂ ਨੂੰ ਐਂਟਰੀ ਦੇਵੋ, ਨਵੇਂ ਨਰਸਾਂ ਭਰਤੀ ਕੀਤੇ ਜਾਣ, ਕਿਉਂਕਿ ਜਿਹੜੇ ਲੋਕ ਇਸ ਵਕਤ ਹੋਸਪਿਟਲ ਵਿੱਚ ਕੰਮ ਕਰ ਰਹੇ ਆ ਉਹਨਾਂ ਦੇ ਹਾਲਾਤ ਕਾਫੀ ਜ਼ਿਆਦਾ ਖਰਾਬ ਹੋ ਚੁੱਕੇ ਆ, ਸਟਾਫ ਬਹੁਤ ਘੱਟ ਹੈ, ਸਟਾਫ ਦੀ ਬਹੁਤ ਕਮੀ ਆ। ਦੂਜੇ ਨੰਬਰ 'ਤੇ ਉਹ ਕਹਿ ਰਹੇ ਆ ਜੀ ਤਨਖਾਹਾਂ ਵਧਾ ਦਿੱਤੀਆਂ ਜਾਣ, ਨਹੀਂ ਤਾਂ ਜਿਹੜੇ ਲੋਕ ਇੱਥੇ ਆਲਰੇਡੀ ਕੰਮ ਕਰ ਰਹੇ ਆ ਇਹਨਾਂ ਨੇ ਵੀ ਇਟਲੀ ਨੂੰ ਛੱਡ ਕੇ ਹੋਰ ਕੰਟਰੀਆਂ ਵਿੱਚ ਚਲੇ ਜਾਣਾ ਆ। ਪਹਿਲਾਂ ਹੀ ਕਾਫੀ ਡਾਕਟਰੀ ਦਾ ਸਟਾਫ ਇਟਲੀ ਨੂੰ ਛੱਡ ਕੇ ਬਾਹਰ ਜਾ ਰਿਹਾ ਆ। ਇਸ ਕਰਕੇ ਕੱਲ੍ਹ ਨੂੰ ਸਿਰਫ ਪ੍ਰੋਂਤੋ ਸਕੋਰਸੋ, ਜਿਹੜੇ ਵਿੱਚ ਪ੍ਰੋਂਤੋ ਸਕੋਰਸੋ ਵਿੱਚ ਵਰਕਰ ਕੰਮ ਕਰ ਰਹੇ ਆ, ਉਹ ਇੱਕ ਪ੍ਰੋਂਤੋ ਸਕੋਰਸੋ ਵਾਲੀ ਐਮਰਜੈਂਸੀ ਜ਼ਰੂਰ ਗਰੰਟੀ ਹੈ ਵੀ ਉਹ ਚਾਲੂ ਰਹੇਗੀ। ਬਾਕੀ ਜੋ ਕੁਝ ਵੀ ਅਪੁਆਇੰਟਮੈਂਟ ਹੈ ਕਿਸੇ ਦੀ ਜਾਂ ਕੁਝ ਵੀ ਹੋਰ ਕੰਮ ਹੈਗਾ ਪ੍ਰੋਂਤੋ ਸਕੋਰਸੋ ਤੋਂ ਇਲਾਵਾ ਹੋਸਪਿਟਲਾਂ ਦੇ ਵਿੱਚ, ਕੱਲ੍ਹ ਨੂੰ ਨਹੀਂ ਕੀਤਾ ਜਾਣਾ ਕਾਫੀ ਹੱਦ ਤੱਕ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈ ਜਿਹੜਾ ਸੂਰਜ ਆ, ਸੂਰਜ ਦੇ ਸਾਹਮਣੇ ਸਾਇੰਟਿਸਟ ਜਿਹੜੇ ਉਹਨਾਂ ਵੱਲੋਂ ਇੱਕ ਨਵੀਆਂ ਫੋਟੋਜ਼ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਇੱਕ ਬਹੁਤ ਵੱਡਾ ਇੱਕ ਸ਼ੇਕ, ਇੱਕ ਟਾਈਪ ਦਾ ਹਨੇਰਾ ਸਾਹਮਣੇ ਆ ਰਿਹਾ ਆ। ਇਹ ਇੰਨੇ ਵੱਡੇ ਏਰੀਏ ਦੇ ਵਿੱਚ, ਇਹਦੇ ਵਿੱਚ ਤਕਰੀਬਨ 60 ਤੋਂ ਲੈ ਕੇ 63 ਆਪਣੀ ਧਰਤੀ ਜਿੰਨੀ ਜਗ੍ਹਾ, ਐਡਾ ਵੱਡਾ ਇਹ ਬੂਕੋ ਆ, ਐਡਾ ਵੱਡਾ ਇਹ ਸ਼ੇਕ ਹੈ। ਅਤੇ ਇਹ ਕੋਈ ਹੋਰ ਕੁਛ ਨਹੀਂ ਹੈਗਾ, ਜਿਹੜਾ ਸੋਲਰ ਤੂਫਾਨ ਹੁੰਦੇ ਆ ਜੀ, ਯਾਨੀ ਕਿ ਜਿਹੜੀ ਸੋਲਰ ਸੂਰਜ ਦੇ ਤੂਫਾਨ ਹੁੰਦੇ ਆ ਉਹ ਧਰਤੀ ਵੱਲ ਨੂੰ ਆ ਰਹੇ ਆ ਬਹੁਤ ਸਪੀਡ ਦੇ ਨਾਲ। ਅਤੇ ਇਹ ਤੂਫਾਨ 'ਚ ਅੱਜ ਰਾਤ ਅਤੇ ਕੱਲ੍ਹ ਨੂੰ 5 ਤਰੀਕ ਹੈ, 2 ਦਿਨ ਦੇ ਵਿੱਚ ਆਪਣੀ ਧਰਤੀ ਦੇ ਉੱਤੇ ਆ ਕੇ ਟਕਰਾਉਣਗੇ। ਇਹਨਾਂ ਦੀ ਸਪੀਡ ਕਾਫੀ ਜ਼ਿਆਦਾ ਹੈ ਜੀ, 800 ਕਿਲੋਮੀਟਰ ਘੰਟੇ ਦੀ ਸਪੀਡ ਦੇ ਨਾਲ ਤੇਜ਼ ਹਵਾਵਾਂ ਆ ਰਹੀਆਂ। ਜਿਸ ਵਕਤ ਤੁਸੀਂ ਵੀਡੀਓ ਦੇਖ ਰਹੇ ਹੋ ਇਸ ਵਕਤ ਇਹ ਧਰਤੀ ਦੇ ਨਾਲ ਟਕਰਾ ਰਹੀਆਂ ਆ ਕੇ ਹਵਾਵਾਂ, ਅਤੇ ਇਹਦੇ ਨਾਲ ਕੁਝ ਧਰਤੀ ਦਾ ਨੁਕਸਾਨ ਵੀ ਹੁੰਦਾ ਆ। ਬੇਸਿਕਲੀ ਇਹਦੇ ਨਾਲ ਜਿਹੜਾ ਬਿਜਲੀ ਦੀ ਇਲੈਕਟ੍ਰਿਕ ਜਿੰਨਾ ਵੀ ਸਮਾਨ ਲੱਗਾ ਹੋਇਆ ਆ ਇਹਦੇ ਉੱਤੇ ਅਸਰ ਪੈਂਦਾ ਆ, ਜਿੰਨਾ ਵੀ ਬਿਜਲੀ ਦੀਆਂ ਤਾਰਾਂ ਆ ਇਹ ਡਿਸਟਰਬ ਹੋ ਸਕਦਾ ਆ। ਬਾਕੀ ਜਿਹੜੀ ਸੈਟੇਲਾਈਟਸ ਹੁੰਦੀਆਂ, ਸੈਟੇਲਾਈਟਸ ਦੇ ਵਿੱਚ ਪ੍ਰੋਬਲਮ ਆ ਸਕਦੀ ਆ, ਕਮਿਊਨੀਕੇਸ਼ਨ ਬੰਦ ਹੋ ਸਕਦੀ ਆ, ਰੇਡੀਓ ਫ੍ਰੀਕੁਐਂਸੀ ਦੇ ਵਿੱਚ ਇਹ ਬਹੁਤ ਪ੍ਰੋਬਲਮ ਪੈਂਦੀ ਹੁੰਦੀ ਇਸ ਵਕਤ। ਬਾਕੀ ਇਸ ਤੋਂ ਇਲਾਵਾ ਜਿਹੜੇ ਜਾਨਵਰ ਆ ਉੱਡਣ ਵਾਲੇ ਆ, ਜਿਸ ਵਕਤ ਉਹ ਮਾਈਗ੍ਰੇਟ ਕਰਦੇ ਇੱਕ ਪਾਸੇ ਦੂਜੇ ਪਾਸੇ, ਉਹਨਾਂ ਵਿੱਚ ਵੀ ਮਾਈਗ੍ਰੇਸ਼ਨ ਕਰਦੇ ਵਕਤ ਚੇਂਜਿੰਗ ਆ ਜਾਂਦੀ ਜਿਸ ਵਕਤ ਇਹ ਹਵਾਵਾਂ ਟਕਰਾਉਂਦੀਆਂ ਆ ਕੇ, ਅਤੇ ਇੰਟਰਨੈੱਟ ਵੀ ਇਹਦੇ ਨਾਲ ਬੰਦ ਹੋ ਸਕਦਾ ਆ। ਅਤੇ ਇਸ ਤੋਂ ਇਲਾਵਾ ਇੱਕ ਇਹ ਵੀ ਦੱਸਿਆ ਜਾ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਐਕਸਪਰਟਸ ਕਹਿ ਰਹੇ ਆ ਸੂਰਜ ਦਾ G5 ਲੈਵਲ ਦਾ ਤੂਫਾਨ ਆ ਸਕਦਾ ਆ। G5 ਲੈਵਲ ਦਾ ਇਹ ਤੂਫਾਨ 1860 ਦੇ ਵਿੱਚ ਆਇਆ ਸੀ, ਅੱਜ ਤੋਂ ਕਾਫੀ 100 ਸਾਲ ਪਹਿਲਾਂ। ਅਤੇ ਜੇਕਰ ਇਹ ਤੂਫਾਨ G5 ਲੈਵਲ ਦਾ ਆਉਂਦਾ ਆ, ਜਿਹੜਾ ਕਿ ਬਹੁਤ ਜ਼ਿਆਦਾ ਸਪੀਡ ਦੇ ਨਾਲ ਮੰਨਿਆ ਜਾਂਦਾ, ਬਹੁਤ ਹਾਈ ਫ੍ਰੀਕੁਐਂਸੀ ਦਾ ਹੁੰਦਾ ਆ, ਜਿਹਦੇ ਚੱਲਦਾ ਇੰਟਰਨੈੱਟ ਬੰਦ ਹੋ ਸਕਦਾ ਦੁਨੀਆ ਦੇ ਉੱਤੇ, ਸੈਟੇਲਾਈਟ ਡੈਮੇਜ ਹੋ ਸਕਦੀਆਂ ਆ। ਫਿਲਹਾਲ ਕੁਛ ਦਿਨ ਪਹਿਲਾਂ ਇੱਕ ਤੂਫਾਨ ਆਇਆ, ਇਹ G3 ਲੈਵਲ ਦਾ ਤੂਫਾਨ ਆਇਆ ਸੀਗਾ ਜਿਹੜਾ ਕਿ ਕਾਫੀ ਜ਼ਿਆਦਾ ਹਾਈ ਰਿਸਕ ਵਾਲਾ ਸੀ। ਹੁਣ ਸਾਇੰਸ ਕਹਿ ਰਹੀ ਹੈ G5 ਲੈਵਲ ਦਾ ਤੂਫਾਨ ਆ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਇਸ ਤੋਂ ਇਲਾਵਾ ਜੀ ਅਗਲੀ ਖਬਰ ਆ ਰਹੀ ਦੇਖ ਲਓ ਤਾਂ ਫਲੂਸੀ ਨੂੰ ਲੈ ਕੇ, ਫਲੂਸੀ ਦਾ ਅੱਜ 4 ਦਸੰਬਰ ਸੀ ਅਤੇ ਦੂਜਾ ਕਲਿੱਕ ਡੇ ਸੀਗਾ, ਪਹਿਲਾਂ 1-2 ਤਰੀਕ ਨੂੰ ਹੋਇਆ, ਅੱਜ ਦੂਜਾ ਆ। ਅਤੇ ਅੱਜ ਜਿਹੜਾ ਕਲਿੱਕ ਡੇ ਹੋਇਆ ਜੀ, ਇਹਦੇ ਵਿੱਚ ਜਿਹੜੇ ਨੋਨ ਸੀਜ਼ਨਲ ਪੇਪਰ ਸੀਗੇ ਉਹ ਕਲਿੱਕ ਉਹਨਾਂ ਦੇ ਹੋਏ ਆ ਅੱਜ। ਇਹਦੇ ਵਿੱਚ ਲੋਕ
ਅਸੀਂ ਸਤਿੰਸਾ ਫੈਮਿਲੀਆਰੀ ਦੇ ਪੇਪਰ ਅਪਲਾਈ ਕੀਤੇ ਸੀ, ਸੋਚੋ ਸਨੀਤਾਰੀਆ ਦੇ ਪੇਪਰ ਅਪਲਾਈ ਕੀਤੇ ਹੋਏ ਸੀ, ਜਿੱਦਾਂ ਕਿ ਬਦਾਂਤੀ ਜਾਂ ਕੋਲਫ ਜਿਹੜੇ ਲੋਕ ਘਰਾਂ ਦੇ ਵਿੱਚ ਸਿਆਣੇ ਸਾਂਭਦੇ ਆ ਜਾਂ ਹੋਰ। ਬਾਕੀ ਇਸ ਤੋਂ ਇਲਾਵਾ ਹੁਣ ਜਿਹੜੇ 12 ਦਸੰਬਰ ਨੂੰ ਆ ਉਹਦੇ ਵਿੱਚ ਸੀਜ਼ਨਲ ਪੇਪਰ ਆ, ਜਿਹਦੇ ਵਿੱਚ ਟੂਰਿਸਟ ਸੈਕਟਰ ਆ ਜਾਂਦਾ ਆ, ਹੋਟਲਾਂ ਦਾ ਸੈਕਟਰ ਆ ਜਾਂਦਾ ਆ, ਐਗਰੀਕਲਚਰ ਸੈਕਟਰ ਆ ਜਾਂਦਾ ਆ, ਉਹ 12 ਤਰੀਕ ਨੂੰ ਪੇਪਰ ਕਲਿੱਕ ਡੇਟ ਆ ਉਹਨਾਂ ਦੀ। ਅਤੇ ਜਿਹੜਾ ਅੱਜ ਵਾਲਾ ਕੋਟਾ ਆ ਜਿਹਦੇ ਵਿੱਚ ਤਕਰੀਬਨ 9,500 ਲੋਕਾਂ ਦੇ ਪੇਪਰ ਅਪਲਾਈ ਨਿਕਲਣਗੇ ਇਸ ਦੇ ਵਿੱਚੋਂ। ਪੇਪਰ ਵੈਸੇ ਜ਼ਿਆਦਾ ਭਰੇ ਗਏ ਆ, ਪਰ ਟੋਟਲ ਸਰਕਾਰ ਨੇ ਇਸ ਕੋਟੇ ਦੇ ਵਿੱਚ 9,500 ਬੰਦਾ ਰੱਖਿਆ ਹੋਇਆ ਆ ਜਿਹੜਾ ਕਿ ਇਟਲੀ ਵਿੱਚ ਆਵੇਗਾ। ਬਾਕੀ ਇਸ ਤੋਂ ਇਲਾਵਾ 12 ਤਰੀਕ ਨੂੰ ਫਿਰ ਜਿਹੜਾ ਦੂਜਾ ਕਲਿੱਕੜੇ ਆ, ਜਿਹਨਾਂ ਲੋਕਾਂ ਨੇ ਅੱਜ ਪੇਪਰ ਆਪਣੇ ਕਲਿੱਕ ਕਰਾਏ ਆ ਉਹਨਾਂ ਨੂੰ ਸਾਡੇ ਵੱਲੋਂ ਗੁੱਡ ਲੱਕ ਆ, ਬੈਸਟ ਵਿਸ਼ਿਸ ਆ। ਅਤੇ ਜਿਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ 12 ਤਰੀਕ ਨੂੰ ਕਲਿੱਕੜੇ ਆ ਉਹਨਾਂ ਨੂੰ ਵੀ ਸਾਡੇ ਵੱਲੋਂ ਬੈਸਟ ਵਿਸ਼ਿਸ ਆ। ਬਾਕੀ ਜਦੋਂ ਵੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਨਵੇਂ ਪੇਪਰਾਂ 'ਚ, ਤੁਹਾਨੂੰ ਆਪਾਂ ਇਨਫੋਰਮੇਸ਼ਨ ਲਗਾਤਾਰ ਸ਼ੇਅਰ ਕਰਦੇ ਜਾਵਾਂਗੇ। ਪੇਪਰਾਂ ਉੱਤੇ ਤੁਹਾਨੂੰ ਖਬਰ ਵਾਰ ਵਾਰ ਇਸ ਕਰਕੇ ਨਹੀਂ ਦੇਈਦੀ ਕਿਉਂਕਿ ਸਾਡਾ ਮਕਸਦ ਇਹ ਹੁੰਦਾ ਜਿਸ ਵਕਤ ਵਾਕਿਆ ਕੋਈ ਖਬਰ ਪਿੱਛੋਂ ਮਿਲਦੀ ਹੈ ਨਵੀਂ ਉਸ ਵਕਤ ਤੁਹਾਨੂੰ ਆਪਾਂ ਅਪਡੇਟ ਕਰ ਦਿਆ ਕਰੀਏ। ਇਸ ਕਰਕੇ ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਖਬਰਾਂ ਰਿਪੀਟ ਨਾ ਹੋਣ, ਨਵੀਆਂ ਖਬਰਾਂ ਤੁਹਾਨੂੰ ਮਿਲਣੀਆਂ ਰੋਜ਼ ਦਿੱਤੀਆਂ ਜਾਣ। ਇਸ ਤੋਂ ਇਲਾਵਾ ਜੇ ਅਗਲੀ ਖਬਰ ਆ ਰਹੀ ਆ, ਇੰਡੋਨੇਸ਼ੀਆ ਦੇ ਵਿੱਚ ਅੱਜ ਇੱਕ ਵੁਲਕਾਨੋ ਫਟ ਗਿਆ ਅਤੇ ਇਹਦੇ ਵਿੱਚ 11 ਲੋਕਾਂ ਦੀ ਜਾਨ ਚਲੀ ਗਈ ਅਤੇ 12 ਲੋਕ ਲਾਪਤਾ ਆ। ਪਹਾੜੀ ਕਈ ਲੋਕ ਪਹਾੜ ਦੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਆ ਅਤੇ ਐਸੇ ਹੀ ਕੁਝ ਲੋਕ ਜਿਹੜੇ ਪਹਾੜ ਉੱਤੇ ਜਾ ਰਹੇ ਸੀਗੇ, ਕੋਸ਼ਿਸ਼ ਕਰ ਰਹੇ ਸੀ ਵੁਲਕਾਨੋ ਦੇ ਉੱਤੇ ਚੜ੍ਹਨ ਦੀ, ਅਤੇ ਅਚਾਨਕ ਵੁਲਕਾਨੋ ਫਟ ਜਾਂਦਾ ਆ ਅਤੇ ਜਿਹੜਾ ਲਾਵਾ ਨਿਕਲਦਾ, ਲਾਵਾ ਦੇ ਜਲਨ ਦੇ ਕਾਰਨ ਇਹਨਾਂ ਲੋਕਾਂ ਦੀ ਜਾਨ ਚਲੀ ਗਈ। ਇਸ ਤੋਂ ਬਾਅਦ ਜਿਹੜੇ ਲੋਕ ਇਟਲੀ ਵਿੱਚ ਰਹਿ ਰਹੇ ਆ, ਇਟਲੀ ਦੇ ਵਿੱਚ ਇਸ ਵਕਤ ਤੁਸੀਂ ਜੇਕਰ ਆਸਮਾਨ ਵੱਲ ਦੇਖੋਗੇ ਤੁਹਾਨੂੰ ਇੱਕ ਵਾਈਟ ਡੋਟ ਦਿਖੇਗਾ, ਇੱਕ ਵਾਈਟ ਨਿਸ਼ਾਨ ਦਿਖੇਗਾ ਆਸਮਾਨ ਦੇ ਵਿੱਚ, ਇੱਕ ਵਾਈਟ ਲਾਈਟ ਦਿਖੇਗੀ। ਇਹ ਹੋਰ ਕੁਛ ਨਹੀਂ ਹੈਗਾ, ਇਹ ਜਿਹੜਾ ਇੰਟਰਨੈਸ਼ਨਲ ਸਪੇਸ ਸਿਸਟਮ ਆ, ਇੰਟਰਨੈਸ਼ਨਲ ਸਪੇਸ ਸਟੇਸ਼ਨ ਜਿਹੜਾ ਕਿ ਧਰਤੀ ਦੇ ਆਲੇ ਦੁਆਲੇ ਚੱਕਰ ਲਗਾਉਂਦਾ ਆ, ਇਸ ਵਕਤ ਇਹ ਇਟਲੀ ਦੇ ਉੱਤੋਂ ਦੀ ਲੰਘ ਰਿਹਾ ਆ। ਸੋ ਇਸ ਕਰਕੇ ਜੇਕਰ ਤੁਸੀਂ ਬਾਹਰ ਜਾ ਕੇ ਇਸ ਨੂੰ ਦੇਖਣਾ ਆ ਤਾਂ ਤੁਸੀਂ ਦੇਖ ਸਕਦੇ ਆ ਇੱਕ ਵਾਈਟ ਤੁਹਾਨੂੰ ਲਾਈਟ ਦਿਖਣੀ ਆ ਆਸਮਾਨ ਦੇ ਵਿੱਚ। ਜੇ ਤੁਹਾਨੂੰ ਇਹ ਵਾਈਟ ਲਾਈਟ ਦਿਖ ਰਹੀ ਹੈ ਤਾਂ ਤੁਸੀਂ ਇਸ ਨੂੰ ਦੇਖ ਸਕਦੇ ਆ, ਕਾਫੀ ਲੋਕਾਂ ਵੱਲੋਂ ਇਸ ਨੂੰ ਦੇਖਿਆ ਗਿਆ। ਫਿਲਹਾਲ ਹੋ ਸਕਦਾ ਹੁਣੇ ਤੁਹਾਨੂੰ ਨਾ ਦਿਖੇ ਕਿਉਂਕਿ ਇਹ ਕੁਝ ਮਿੰਟਾਂ ਦੇ ਵਿੱਚ ਲੰਘ ਜਾਂਦਾ ਅੱਗੇ। ਬਾਕੀ ਇਹ ਹੈਗੀਆਂ ਜੀ ਆਪਣੀਆਂ ਅੱਜ ਦੀਆਂ ਨਵੀਆਂ ਤਾਜ਼ੀਆਂ ਟਾਲੀਆਂ ਅਪਡੇਟਸ, ਮਿਲਦੇ ਹਾਂ ਕੱਲ੍ਹ ਦੀਆਂ ਖਬਰਾਂ ਦੇ ਨਾਲ। ਬਾਕੀ ਇਸ ਤੋਂ ਇਲਾਵਾ ਕੁਛ ਮਹੀਨੇ ਪਹਿਲਾਂ ਤੁਹਾਨੂੰ ਅਸੀਂ ਮੈਸੇਜ ਕੀਤਾ ਸੀ, ਕਿਸੇ ਵੀਰ ਸਾਨੂੰ ਮੈਸੇਜ ਆਇਆ ਸੀ, ਇਹਦੇ ਵਿੱਚ ਕਹੇ ਸੀਗੇ ਵੀ ਕਿਸੇ ਉਹਨਾਂ ਨੇ ਆਪਣੇ ਭਰਾ ਦੇ ਪੇਪਰ ਭਰੇ ਸੀਗੇ, ਉਹਨਾਂ ਦਾ ਨੁੱਲਾ ਉਸਤੇ ਦੇ ਵਿੱਚ ਪ੍ਰੋਬਲਮ ਆ ਗਈ ਸੀ ਸਰਨੇਮ ਦੀ, ਅਤੇ ਉਹਨਾਂ ਨੇ ਫਿਰ ਪ੍ਰੋਬਲਮ ਉਸ ਠੀਕ ਕਰਾਈ ਹੈ, ਸਰਨੇਮ ਆਪਣਾ ਠੀਕ ਕਰਾ ਲਿਆ, ਅਤੇ ਉਹਨਾਂ ਦਾ ਮੈਸੇਜ ਆਇਆ ਸੀਗਾ ਵੀ ਉਹ ਕਹਿ ਰਹੇ ਸੀ ਸਾਡਾ ਵੀਜ਼ਾ ਲੱਗ ਗਿਆ ਆ। ਸੋ ਮੁਬਾਰਕਾਂ ਉਹਨਾਂ ਵੀਰਾਂ ਨੂੰ ਜਿਹਨਾਂ ਦਾ ਵੀਜ਼ਾ ਲੱਗਾ ਜੀ। ਸੋ ਇਹਨਾਂ ਨੇ ਵੀ ਪੁਰਾਣੇ ਪੇਪਰ ਅਪਲਾਈ ਕੀਤੇ ਸੀਗੇ ਅਤੇ ਇੱਕ ਹੋਰ ਆਪਣੇ ਵੀਰ ਦਾ ਵੀਜ਼ਾ ਲੱਗਾ ਆ, ਜਿਨ੍ਹਾਂ ਨੇ ਮੈਨੂੰ ਲੱਗਦਾ 27 ਮਾਰਚ ਨੂੰ ਪੇਪਰ ਅਪਲਾਈ ਕੀਤੇ ਸੀ। ਮੁਬਾਰਕ ਉਸ ਵੀਰ ਨੂੰ, ਅਤੇ ਤੁਹਾਡਾ ਵੀ ਧੰਨਵਾਦ, ਤੁਸੀਂ ਕਮੈਂਟ ਕੀਤਾ ਵੀਰ ਨੇ। ਬਾਕੀ ਹੋਰ ਜਿੰਨੇ ਵੀਰ ਆਪਣੇ ਕਮੈਂਟ ਕਰਦੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਅਤੇ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ, ਜਿੰਨੇ ਵੀ ਆਪਣੇ ਵੀਰ ਸਾਨੂੰ ਰੋਜ਼ ਕਮੈਂਟ ਕਰਦੇ ਉਹਨਾਂ ਨੂੰ। ਬਾਕੀ ਮਿਲਦੇ ਹਾਂ ਕੱਲ੍ਹ ਦੀਆਂ ਖਬਰਾਂ ਨਾਲ, ਆਪਣੇ ਤਾਂ ਆਪਣੇ ਪਰਿਵਾਰ ਦਾ ਧਿਆਨ ਰੱਖਿਓ, ਤਾਂ ਤੁਹਾਡੀ ਸਭ ਦਾ ਧੰਨਵਾਦ।